बिस्मिल्ला मित्रों अज व्लॉग आपां नूं रात नूं शूट करना पिया। इत्थे आ गया अपना मिठा जिहा प्रिपेयर कहिंदा आया अमरान तैनूं फराटा लिया। इशा दी नमाज़ असीं मस्जिद दे नब्बी च अदा कीती ते माशाल्लाह नमाज़ तों बाद देख लो जी आवाम दा किन्ना ज़्यादा इत्थे रश। सज्जणो ते मित्रों नाइस मुंडे दी स्क्रीन ते तुसीं अग्गे वी नज़ारे देखदे रहिंदे होणे आ, पर अज दा नज़ारा ते क्या ही बात। इला तखीर सज्जणो ते मित्रों यार हुणे बहि गए टैक्सी दे विच ते हुण यार हुणे जा रहे आ जी अल बेग दे विच। मिंटर पंजीआं सैकिंडां बाद यार हुणे पहुंचे अल बेग ते लै मित्रों मैं गड्डियां देख के इत्थे लाया साहब, मैं कहा जिन्नियां गड्डियां उन्नी रश होणी। यारां दा शक सच विच बदल गया, देखो जी अंदर आवाम किन्नी आ। मैं अल बेग आ गए, हकीकी वाला गोश्त वंड हो रहा है। नाल तक चाचा चला गया अंदर अल बेग लैन, मैं ते मेरा फफेर बाहर बह के फुलन लग गए जी दुख और सुख। यार थोड़ा लंबा होया फफेर मेरा, कहंदा आया इमरान आपां चलिए ट्राले कोल, चाचा पिछों आंदा रहूगा। मित्रों यार हुणे पहुंचे बिला तकी ट्राले दे कोल, देखो जी परदेसियां दा किचन जी आ, किचन खोल लिया ते इत्थे बनाण लग्गिया फफेर मेरा जी अपने हाथियां रोटी। अशके वी अशके यार हुणे चढ़ के अगे यूनिट दे विच, तुहानूं पता नाइस मुंडे नूं गड्डियां देखण दा बहुत शौक आ जी। आ पिछे लग्गिया होया सी इहनां दा जी बैड। जणो ते मित्रों आपां ट्राले दे विच जिहड़ा ड्राइवर बैड होंदा उत्थे पे आ लंबे, परदेस मित्रों बहुत औखा मान आ, दो टाइम दी खा लो पाकिस्तान रो, परदेस दी जिंदगी बहुत मुश्किल। तखीर दो घंटिया बाद अल बेग पहुंच गया जी ट्राले दे विच, किचन दा फट्टा खोल के बैठा जी नाइस मुंडा उत्थे ते शुरू करन लग्गिया जी अल बेग। इस तरह दीआं फरमाइशां सी कि इमरान साहब सोदिया गयो ते अल बेग ट्राई करो। लै मित्रों ऑन कैमरा तुहाडे सामणे यारां ने कर लिया जी ट्राई। मित्रों एवें इह ब्रांड मशहूर नहीं हैगी, इहनां दे तां टिशू वी बकायदा पैकिंग च हुंदे आ, मैं तां देख के यार हैरान परेशान हो गया। घंटिया बाद यारां ने हाथ चक के कीता इहनां नूं बाय बाय, मैं कहा अच्छा यार रब दे हवाले, मैं हुण चलिया वापस। तखीर यार हुणे चढ़ गए टैक्सी ते जा रहे आं माशाल्लाह अपने होटल वाल, सोहनी धरती दे सोहने रोड जी तुसीं देख लो। हांजी मित्रों इत्थों शुरू हो गया अगला दिन यानी अज दा। देखो जी इत्थे गड्डियां दे हालात मान ने, इहनां नूं गड्डियां दी कदर ही नहीं हैगी। भी ना भी आंदी होवे तां वी कोई हाल नहीं है। आ हुण नेट दा पैग ही कराणा तुहाडा वीडियो अपलोड करन वास्ते, इक इधर नूं टोर दिंदा दू उधर नूं टोर दिंदा। आ हुण इक पाकिस्तानी ने दस्सिया भी उत्थे चल जा भाई, हुण उत्थे चलने आ, उत्थे जा के देखो लभदा के कोई नहीं। ਇੱਥੇ ਨਾਸ਼ਤੇ 'ਚ ਮਾਂ ਦੇ ਹੱਥ ਦੇ ਪਰੋਠੇ ਤਾਂ ਕੋਨੀ, ਯਾਰ ਹੁਣੇ ਜੂਸ ਮੂਸ ਪੀ ਕੇ ਕਰਦੇ ਆ ਗਜ਼ਾਰਾ ਤੇ ਇੱਥੋਂ ਲੈਣ ਲੱਗਿਆ ਯਾਰ ਹੁਣੇ। ਮਿੱਤਰੋ 316 ਨੰਬਰ ਗੇਟ ਤੋਂ ਚੱਲਿਆ ਤੇ 330 ਨੰਬਰ ਤੇ ਪਹੁੰਚ ਗਏ ਤੇ ਕਹਿੰਦੇ 336 ਤੇ ਹੈਗਾ ਸਿਮ ਵਾਲਾ ਦਫ਼ਤਰ, ਉੱਥੇ ਪਹੁੰਚ। ਤਖੀਰ ਮਿੱਤਰੋ ਯਾਰ ਹੁਣੇ ਵੀ ਟੁਰਦੇ ਟੁਰਦੇ ਮੱਠੇ ਮੱਠੇ ਆਸਾ ਪਾਸਾ ਦੇਖਦੇ ਜਾ ਰਹੇ ਆ ਜੀ ਤੁਹਾਡੇ ਵਾਸਤੇ, ਉੱਥੋਂ ਸਿਮ ਦਾ ਪੈਕੇਜ ਕਰਾਉਣ ਵਾਸਤੇ। ਇਸ ਮੁੰਡੇ ਦੇ ਪੈਰ ਵੀ ਕਹਿੰਦੇ ਹੋਣੇ ਆ ਵੀ ਅਸੀਂ ਯਾਰ ਕਿਹੜੇ ਬੰਦੇ ਦੇ ਥੱਲੇ ਆ ਗਏ ਆ, ਬਹੁਤ ਸਾਡੇ ਨਾਲ ਜ਼ੁਲਮ ਕਰ ਰਿਹਾ ਯਾਰ, ਮੋਟਰਸਾਈਕਲ ਨਹੀਂ ਹੈਗਾ। ਮਿੱਤਰੋ ਪਾਣੀ ਵਾਲੀ ਬੋਤਲ ਤੇ ਨਜ਼ਰ ਪਈ ਤੇ ਇਹ ਵੀ ਮੁੱਕ ਗਈ, ਉਹ ਸਾਹਮਣੇ ਪਾਣੀ ਭਰਨ ਵਾਲਾ ਆ ਗਿਆ ਸੀ। ਮੈਂ ਕਿਹਾ ਲੈ ਵੀ ਇੱਥੋਂ ਭਰਦੇ ਆ ਪਾਣੀ। ਪਾਣੀ ਭਰਨ ਤੋਂ ਬਾਅਦ ਉੱਥੇ ਖਲੋ ਕੇ ਮੈਂ ਪੀਤਾ, ਮੈਂ ਕਿਹਾ ਦੇਖਦੇ ਆ ਕਿੰਨਾ ਕੁ ਘਟਦਾ, ਇੱਥੋਂ ਹੁਣੇ ਹੀ ਭਰ ਲਾਂਗੇ, ਬਾਅਦ 'ਚ ਨਹੀਂ ਆਇਆ ਜਾਣਾ। ਤਖੀਰ ਮਿੱਤਰੋ ਐਸਟੀਸੀ ਦਾ ਇੱਥੇ ਦਫ਼ਤਰ ਮੈਨੂੰ ਲੱਭ ਗਿਆ, ਮੈਂ ਕਿਹਾ ਲੈ ਵੀ ਸਿਮ ਵਾਲੇ ਦਫ਼ਤਰ ਹੋ ਗਏ ਸ਼ੁਰੂ, ਸਾਡਾ ਵੀ ਆਊਗਾ। ਮਿੱਤਰੋ ਜਦੋਂ ਨਜ਼ਰ ਪਈ ਨਾ ਸਾਹਮਣੇ ਜਿਹੜੀ ਮੇਰੇ ਕੋਲ ਸਿਮ ਆ ਉਸ ਕੰਪਨੀ ਦੇ ਦਫ਼ਤਰ ਤੇ, ਤੇ ਮੈਂ ਕਹਿੰਦਾ ਹਾਏ ਹਾਏ ਸਵਾਦ ਸਾਰੇ ਆ ਗਏ। ਇੰਨੀ ਖੁਸ਼ੀ ਹੋਈ ਯਾਰਾਂ ਨੇ ਅਸਮਾਨ ਵੱਲ ਨੂੰ ਦੇਖਿਆ, ਕੀਤਾ ਯਾ ਅੱਲਾ ਤੇਰਾ ਸ਼ੁਕਰ ਐ ਜਿਵੇਂ ਕੋਈ ਬੱਚਾ ਗਵਾਚਾ ਲੱਭਿਆ। ਅਸੀਂ ਚੜਦੇ ਪੰਜਾਬ ਵਾਲੇ ਤੇ ਲੈਂਦੇ ਪੰਜਾਬ ਵਾਲੇ, ਇੱਥੇ ਭਾਈ ਨਕਦੋ ਨਕਤੀ ਸੋਦੇ ਆ, ਧਾਰ ਕੋ ਨਹੀਂ ਹੁੰਦਾ, ਮਸ਼ੀਨ ਕਰਦੀ ਇੱਥੇ ਲੋਡ। ਪਹਿਲੇ ਭਾਜੀ ਮਸ਼ੀਨ ਪੈਸੇ ਫੜਦੀ ਆ, ਬਾਅਦ ਚ ਲੋਡ ਕਰਦੀ ਆ, ਕਣਕਾ ਵੇਚ ਕੇ ਪੈਸੇ ਦੇਣ ਵਾਲਾ ਕੋਈ ਹਿਸਾਬ ਨਹੀਂ। ਮਿੱਤਰੋ ਹਰਮ ਦੇ ਵਿੱਚ ਇੱਕ ਆਪਣਾ ਮਿੱਠਾ ਜਿਹਾ ਮਿਲ ਗਿਆ, ਫੈਨ ਇਹ ਆ ਪਾਕਿਸਤਾਨ ਭਲਵਾਲ ਤੋਂ ਇਹ ਚਲਾਉਂਦਾ ਇੱਥੇ ਟੈਕਸੀ, ਕਹਿੰਦਾ ਉਹ ਚੱਲੀ। ਬਿਲਾ ਤਖੀਰ ਮਿੱਤਰੋ ਯਾਰ ਹੁਣੇ ਮਿੱਠੇ ਜੇ ਫੈਨ ਦੀ ਮਿੱਠੀ ਜੀ ਗੱਡੀ ਕੋਲ ਪਹੁੰਚੇ ਤੇ ਹੁਣ ਜਾਣ ਲੱਗਿਆ ਆਪਾਂ ਅੱਗੇ। ਤੋਂ ਪਹਿਲੇ ਅਸੀਂ ਆ ਮਸਜਿਦ 'ਚ ਪਹੁੰਚੇ ਆ। ਲੈ ਮਿੱਤਰੋ ਅਵੀਰ ਨੇ ਦੱਸਿਆ ਵੀ ਇੱਥੇ ਨਫਲ ਪੜਨ ਦਾ ਯਾਰ ਬਹੁਤ ਸਵਾਵ ਆ, ਮੈਂ ਕਿਹਾ ਪੜਦੇ ਆ। ਮਾਸ਼ਾਅੱਲਾ ਮਿੱਤਰੋ ਅਵੀਰ ਆਪਾਂ ਨੂੰ ਲੈ ਕੇ ਆਇਆ ਜੀ ਪਾਗੇ ਆਪਣਾ ਸਰਬੋਧੇ ਦੇ ਨਾਲ ਭਲਵਾਲ ਦਾ। ਇਹ ਆ ਜੀ ਮਸਜਿਦ ਕਿਬਲਾ ਇਤਿਆਨ, ਇੱਥੇ ਦੋ ਨਫਲ ਪੜਨ ਦਾ ਜੀ ਇੱਕ ਉਮਰੇ ਦਾ ਸਵਾਬ। ਲੈ ਜੀ ਮਾਸ਼ਾਅੱਲਾ ਯਾਰ ਹੁਣੇ ਪਹੁੰਚੇ ਮਸਜਿਦ ਦੇ ਵਿੱਚ ਤੇ ਇੱਥੇ ਖਾਸੀ ਆਵਾਮ ਆ ਗਈ ਯਾਰ, ਨਫਲ ਪੜਦੀ ਸੀ ਮੈਨੂੰ ਪਤਾ ਹੀ ਨਹੀਂ। ਦੀ ਮਿਹਰਬਾਨੀ ਜਿਹੜਾ ਆਪਾਂ ਨੂੰ ਇੱਥੇ ਲਿਆ ਆ, ਅੱਲਾ ਪਾਕ ਨੂੰ ਖੁਸ਼ ਰੱਖੇ ਔਰ ਆਬਾਦ ਰੱਖੇ ਯਾਰ। ਨਫਲ ਨਫਲ ਪੜਨ ਤੋਂ ਬਾਅਦ ਟਾਈਮ ਸੀ ਨਮਾਜ਼ੇ ਜ਼ੁਹਰ ਦਾ, ਮੈਂ ਕਿਹਾ ਦਵਾ ਦਵਾ ਯਾਰ ਨਮਾਜ਼ ਮਸਜਿਦ 'ਚ ਪੜੀ। ਮਿੱਤਰੋ ਇਸ਼ਾਰਾ ਤੁਸੀਂ ਦੇਖ ਲਓ, ਇਹਨੂੰ ਇੱਥੇ ਤੋੜਨ ਦਾ ਪਾਕਿਸਤਾਨੀ ਤਕਰੀਬਨ 40-45 ਹਜ਼ਾਰ ਰੁਪਇਆ ਜੁਰਮਾਨਾ ਤੋੜੋਗੇ। ਸਿਆ ਮਿੱਠੇ ਜੇ ਫੈਨ ਦੀ ਖਜੂਰਾਂ ਦੀ ਦੁਕਾਨ ਸੀ, ਯਾਰ ਨੇ 5 ਮਿੰਟ ਦਿੱਤਾ ਤੇ ਟਾਈਮ ਕੀਤਾ ਬਾਏ ਬਾਏ। ਪਹੁੰਚ ਕੇ ਪਹਿਲੇ ਨੰਬਰ ਤੇ ਆਪੇ ਜ਼ਮਜ਼ਮ ਕੋ ਲਾਈ ਬ੍ਰੇਕ। ਲੈ ਮਿੱਤਰੋ ਜਿਨ੍ਹਾਂ ਕੂਲਰਾਂ ਦੇ ਉੱਤੇ ਆ ਮੋਹਰ ਲੱਗੀ ਹੁੰਦੀ ਉਹ ਉਹਨਾਂ 'ਚ ਪਾਣੀ ਹੁੰਦਾ ਜੀ ਇੱਥੇ ਗਰਮ। ਜ਼ੁਹਰ ਦੀ ਨਮਾਜ਼ ਪੜ੍ਹਨ ਤੋਂ ਬਾਅਦ ਵਾਪਸੀ ਮੈਂ ਹੋਟਲ ਵੱਲ ਨੂੰ ਜਾ ਰਿਹਾ। ਲੈ ਮਿੱਤਰੋ ਦੇਖੋ ਜੀ ਨਾਲ ਗੁੰਬਦ ਏ ਖਜ਼ਰਾ ਤੇ ਨਾਈਸ ਮੁੰਡਾ ਜਾ ਰਿਹਾ ਏ। ਹਾਏ ਹਾਏ ਕਿੱਡਾ ਸੋਹਣਾ ਨਜ਼ਾਰਾ। ਮਸਜਿਦ ਨਬੀ ਦੇ ਵਿੱਚ ਆਪਣੀ ਮੁਲਾਕਾਤ ਹੋਈ ਆਪਣੇ ਹਮਸਫ਼ਰ ਨਾਲ, ਜਿੱਦਣ ਯਾਰ ਹੁਣੇ ਉਮਰੇ ਤੇ ਆਏ ਸੀ ਇਹਦੀ ਸੀਟ ਜਹਾਜ਼ ਦੇ ਵਿੱਚ ਆਪਣੇ ਨਾਲ ਸੀ। ਮੁੜ ਕੇ ਆ ਵੀਰ ਆਪਾਂ ਨੂੰ ਲਿਆ ਏ ਆਪਣੇ ਹੋਟਲ ਦੇ ਵਿੱਚ, ਕਹਿੰਦਾ ਆਇਓ ਇਮਰਾਨ ਸਾਹਿਬ ਤੁਹਾਨੂੰ ਮੈਂ ਦਿਖਾਵਾਂ ਆਪਣਾ ਹੋਟਲ ਦੇ ਨਾਲ, ਦਿਖਾਵਾਂ ਜੀ ਆਪਣਾ ਰੂਮ। ਆਪਾਂ ਵੜਨ ਲੱਗਿਆ ਜੀ ਇਹ ਵੀਰ ਦੇ ਰੂਮ ਅਸਲ ਦੇ ਵਿੱਚ। ਮਿੱਤਰੋ ਇਹ ਵੀਰ ਕਹਿੰਦਾ ਮੇਰੇ ਕੋਲ ਦਵਾਈ ਪਈ ਆ, ਤੇਰਾ ਗਲਾ ਖਰਾਬ ਆ, ਮੈਂ ਤੈਨੂੰ ਦਿੰਦਾ, ਮੈਂ ਆਇਆ ਸੀ ਕੋਈ ਯਾਰ ਦਵਾਈ ਲੈਣ ਵਾਸਤੇ। ਆਪਾਂ ਥੱਲੇ ਲੱਥੇ ਤੇ ਮਿਲੇ ਮਿੱਠੇ ਜੇ ਫੈਨ
ਰਹਿਣ ਤੁਹਾਨੂੰ ਪਤਾ ਫਿਰ ਮਿੱਠਾ ਜਿਹਾ ਕਲਿੱਪ ਤਾਂ ਇਹਨਾਂ ਨਾਲ ਬਣਦਾ। ਵੀਰ ਆਪਣਾ ਹਮ ਸਫ਼ਰ ਆਪਣੇ ਨਾਲ ਸੀ, ਦੁਪਹਿਰ ਦੇ ਖਾਣਾ ਕੋਈ ਨੀ ਜੀ ਹੈ, ਇੱਥੇ ਬਰਗਰ ਬੁਰਗਰ ਖਾ ਕੇ ਕਰ ਰਹੇ ਹਾਂ ਜੀ ਆਪਾਂ ਗੁਜ਼ਾਰਾ। ਦੁਪਹਿਰ ਨੂੰ ਮੁਲਾਕਾਤ ਸੀ ਆਪਣੀ ਆਹ ਵੀਰ ਨਾਲ। ਲੈ ਮਿੱਤਰੋ, ਵੀਰ ਪੂਰੇ ਟਾਈਮ ਤੇ ਮਾਸ਼ਾਅੱਲਾ ਆਪਣੇ ਕੋਲ ਪਹੁੰਚ ਗਿਆ, 2 ਮਿੰਟ ਬਾਅਦ ਪਹੁੰਚੇ ਫੈਨਾਂ ਕੋਲ। ਲੈ ਮਿੱਤਰੋ, ਜਿਹੜਾ ਫੈਨ ਦੇਖੋ ਜੀ 4x4 ਲਈ ਫਿਰਦਾ, ਅੱਲਾ ਯਾਰ ਇਹਨਾਂ ਨੂੰ ਖੁਸ਼ ਰੱਖੇ। ਤੁਹਾਨੂੰ ਪਤਾ ਨਾਈਸ ਮੁੰਡਾ ਗੱਡੀ 'ਚ ਬਹਿ ਕੇ ਡੈਸ਼ਬੋਰਡ ਤਾਂ ਜ਼ਰੂਰ ਦੇਖਦਾ ਜੀ, ਵੀਰ ਮਾਸ਼ਾਅੱਲਾ ਚਲਾ ਰਿਹਾ ਜੀ ਧੜੱਲੇ ਨਾਲ ਗੱਡੀ। ਜਿਹੜਾ ਚੰਨ ਮਾਹੀ ਮੱਖਣ ਮੈਨੂੰ ਲੈ ਕੇ ਪਹੁੰਚਿਆ ਜੀ ਇੱਕ ਵੱਡੇ ਸ਼ਾਪਿੰਗ ਮਾਲ ਤੇ। ਦੇਖੋ ਮਿੱਤਰੋ ਅੰਦਰ ਜਾ ਕੇ ਯਾਰ ਕੀ ਆਪਾਂ ਖਾਣਾ। ਮਾਨ ਨਾਲ ਲੋਕਾਂ ਦੀਆਂ ਮੁਹੱਬਤਾਂ ਹੀ ਬੜੀਆਂ, ਨਾਈਸ ਮੁੰਡੇ ਨਾਲ ਅੱਲਾ ਪਾ ਕੇ ਨਾ ਸਾਰਿਆਂ ਨੂੰ ਜ਼ਿੰਦਗੀ ਦੀਆਂ ਹਜ਼ਾਰੋਂ ਖੁਸ਼ੀਆਂ ਵੇਖਣ ਨਸੀਬ ਫਰਮਾਏ। ਐ ਮਿੱਤਰੋ, ਸੋਦੀਆਂ ਦੇ ਸ਼ਾਪਿੰਗ ਮਾਲ ਵੀ ਤੁਸੀਂ ਦੇਖ ਲਓ, ਮਾਸ਼ਾਅੱਲਾ ਆਟੋਮੈਟਿਕ ਗੇਟ ਲੱਗੇ ਹੋਏ ਆ ਤੇ ਅੰਦਰ ਵੜਿਆ ਤੱਕ ਇਵੇਂ ਦੇ ਨਜ਼ਾਰੇ ਹੀ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਮਾਸ਼ਾਅੱਲਾ ਆਟੋਮੈਟਿਕ ਪੌੜੀਆਂ ਤੇ ਰੱਖਿਆ ਪੈਰ ਤੇ ਯਾਰ ਹੁਣੇ ਜਾ ਰਿਹਾ ਜੀ ਉੱਪਰ। ਤੁਹਾਨੂੰ ਪਤਾ ਮਿੱਤਰੋ, ਨਾਈਸ ਮੁੰਡਾ ਫੁੱਲ ਦੇਸੀ ਮਾਹੌਲ 'ਚ ਰਹਿੰਦਾ, ਜਦੋਂ ਸ਼ਾਪਿੰਗ ਮਾਲ 'ਚ ਇਹੋ ਜੇ ਜਾਵੇ ਤੇ ਆਸਾ-ਪਾਸਾ ਇੱਕ ਵਾਰੀ ਯਾਰ ਜ਼ਰੂਰ ਦੇਖਣਾ ਪੈਂਦਾ। ਬਿਲਾ ਤਖੀਰ ਅਸੀਂ ਫੁੱਲ ਉਤਲੀ ਮੰਜ਼ਲ ਤੇ ਆਇਆ। ਲੈ ਮਿੱਤਰੋ, ਇੱਥੇ ਹਲ ਬੇਗ ਵੀ ਸੀ, ਲੇਕਿਨ ਮੈਂ ਦੁਪਹਿਰ ਦਾ ਖਾਣਾ ਖਾਧਾ ਸੀ। ਮੈਂ ਵੀਰ ਨੂੰ ਕਿਹਾ ਭਾਈ ਜੀ ਕੋ ਹਲਕਾ ਫੁਲਕਾ ਕਾਫੀ ਸ਼ਾਫੀ ਕਰ ਲਾ ਯਾਰ, ਮਿਹਰਬਾਨੀ ਯਾਰ ਵੀਰ ਦੀ, ਜਿਹਨੇ ਮੇਰੀ ਗੱਲ ਮੰਨੀ। ਲੈ ਮਿੱਤਰੋ, ਤਾਂ ਵੀ ਵਾਧਾ ਹੀ ਹੋ ਗਿਆ, ਨਾਲ ਫਰੂਟ ਕੇਕ ਜੇ ਆ ਗਏ ਤੇ ਨਾਲ ਆ ਗਿਆ ਕਾਵਾ। ਕਾਵੇ ਦੇ ਵਿੱਚ ਪੁਦੀਨਾ ਦੇਖ ਕੇ ਮੈਂ ਕਿਹਾ ਯਾਲਾ ਤੇਰਾ ਸ਼ੁਕਰ ਆ ਯਾਰ, ਪੁਦੀਨਾ ਇੱਥੇ ਲੱਭਿਆ, ਮੇਰਾ ਤਾਂ ਅੱਗੇ ਹੀ ਗਲਾ ਖਰਾਬ ਸੀ। ਤੁਸੀਂ ਯਕੀਨ ਮੰਨੋ ਮਾਨ ਨਾ, ਕੇਕ ਤਾਂ ਨਾਈਸ ਮੁੰਡਾ ਅੱਗੇ ਵੀ ਖਾਂਦਾ ਰਹਿੰਦਾ, ਵੀ ਅੱਜ ਜਿਹੜਾ ਅਸੀਂ ਕੇਕ ਖਾਧਾ ਨਾ, ਇੱਥੇ ਜਾ ਸਵਾਦ ਸਾਰਾ ਜਿਹਾ ਆ ਗਿਆ, ਨਾਲ ਸੀ ਕਾਵਾ ਤੇ ਚਾਰ ਚੰਦ ਲੈਦਾ ਹੀ ਲੱਗ ਗਏ। ਘੰਟੇ ਬਾਅਦ ਅਸੀਂ ਸ਼ਾਪਿੰਗ ਮਾਲ ਚੋਂ ਕੀਤੀ ਵਾਪਸੀ। ਮੈਂ ਕਿਹਾ ਚੱਲ ਬਈ ਚਲੀਏ ਆਪਾਂ, ਹੁਣ ਮਗਰਬ ਦਾ ਟਾਈਮ ਹੋ ਗਿਆ। ਇਹਨੇ ਵੀ ਮਾਸ਼ਾਅੱਲਾ ਜਿਵੇਂ ਦਾ ਆਪ ਸੋਹਣਾ, ਉਹ ਜੀ ਸੋਹਣੀ ਗੱਡੀ ਰੱਖੀ ਹੋਈ ਆ, ਦੇਖੋ ਜੀ 4x4 ਡਾਲਾ ਕਿੱਡਾ ਸੋਹਣਾ ਲੱਗਦਾ ਮਾਨ। ਵਾਪਸੀ ਦੇ ਇੱਥੇ ਵੀਰ ਨੇ ਭਾਈ ਜੀ ਆਪਾਂ ਨੂੰ 2 ਸ਼ਾਪਰ ਦਿੱਤੇ ਜੀ ਗਿਫਟਾਂ ਦੇ, ਜਿਨ੍ਹਾਂ ਵਿੱਚ ਖਜੂਰਾਂ ਔਰ ਬਿਸਕੁਟ ਸੀ। ਲੈ ਮਿੱਤਰੋ, ਇਹ ਵੀਰਾਂ ਦੇ ਇੱਥੇ ਭਾਈ ਜੀ ਖਜੂਰਾਂ ਦੇ ਬਾਗ, ਅਜਵਾ ਖਜੂਰ ਮਦੀਨਾ ਸ਼ਰੀਫ ਦੇ ਵਿੱਚ ਭਾਈ ਜੀ ਡਿਲੀਵਰੀ ਆ ਤੇ ਬਕਾਇਆ ਸਾਈਡਾਂ ਤੇ ਵੀ ਪਹੁੰਚਾਣਗੇ। ਇਹਨਾਂ ਦੇ ਨੰਬਰ ਸਕਰੀਨ ਤੇ ਜਿਹੜਾ ਸ਼ੋਅ ਹੋ ਰਿਹਾ ਹੁਣੇ ਕਾਲ ਕਰਕੇ ਭਾਈ ਜੀ ਆਪਣਾ ਆਰਡਰ ਬੁੱਕ ਕਰਾਓ, ਬਹੁਤ ਮਿਹਰਬਾਨੀ। ਆਪਣਾ ਵੀ ਇੱਥੇ ਹੋਇਆ ਐਂਡ ਆਪਣਾ ਖਿਆਲ ਰੱਖਿਓ, ਨਮਾਜ਼ ਕਾਇਮ ਕਰਿਓ। ਪਾਕਿਸਤਾਨ ਜ਼ਿੰਦਾਬਾਦ।